ਹੁਣ ਅਸੀਂ ਐਕਸਰਸਾਈਜ਼ 4.5 ਦਾ ਸਮ 3 ਦੇਖਾਂਗੇ ਰਾਈਟ ਦਾ ਯੂਨਿਟ ਫ੍ਰੈਕਸ਼ਨਸ ਹੂਜ਼ ਡਿਨੋਮੀਨੇਟਰ ਇਜ਼ ਐਸ ਫੋਲੋਜ਼ ਮਤਲਬ ਕਿ ਇੱਥੇ ਸਾਨੂੰ ਡਿਨੋਮੀਨੇਟਰ ਓਨਲੀ ਵਨ ਨੰਬਰ ਦਿੱਤੇ ਹੋਏ ਨੇ ਡਿਨੋਮੀਨੇਟਰਸ ਨੇ ਅਸੀਂ ਨਿਊਮੀਨੇਟਰ ਲੱਭਣਾ ਵਾ ਅਤੇ ਇਹਨੂੰ ਯੂਨਿਟ ਫ੍ਰੈਕਸ਼ਨ ਬਣਾਉਣਾ ਯੂਨਿਟ ਫ੍ਰੈਕਸ਼ਨ ਕੀ ਹੁੰਦੀ ਹੈ ਹੁਣ ਧਿਆਨ ਨਾਲ ਦੇਖੋ ਜੀ ਹਾਂਜੀ ਯੂਨਿਟ ਫ੍ਰੈਕਸ਼ਨ ਵਿਦ ਡਿਨੋਮੀਨੇਟਰ 6 ਮਤਲਬ ਕਿ ਜਿਹਨਾਂ ਦਾ ਫਰੈਕਸ਼ਨਸ ਹੈਵਿੰਗ 1 ਐਜ ਨਿਊਮੀਨੇਟਰ ਆਰ ਕਾਲਡ ਯੂਨਿਟ ਫ੍ਰੈਕਸ਼ਨਸ ਜਿਹਨਾਂ ਦਾ ਨਿਊਮੀਨੇਟਰ 1 ਹੋਵੇ ਨੀਚੇ ਨੰਬਰ ਜਿਹੜਾ ਮਰਜ਼ੀ ਹੋਵੇ ਜੇਕਰ ਸਾਡੇ ਕੋਲ ਨਿਊਮੀਨੇਟਰ ਉੱਪਰ ਵਾਲਾ ਨੰਬਰ 1 ਆ ਰਿਹਾ ਵਾ ਤਾਂ ਸਾਡੀ ਉਹ ਕਿਹੜੀ ਫਰੈਕਸ਼ਨ ਬਣ ਜਾਂਦੀ ਹੈ ਯੂਨਿਟ ਫ੍ਰੈਕਸ਼ਨ ਠੀਕ ਹੈ ਜੀ ਯੂਨਿਟ ਫ੍ਰੈਕਸ਼ਨਸ ਹੁਣ ਅਸੀਂ ਇੱਥੇ ਕੀ ਕਰਨਾ ਵਾ ਫਿਰ ਇਹ ਸਾਨੂੰ ਉਹਨਾਂ ਨੇ ਕਿਹਾ ਵੀ ਡਿਨੋਮੀਨੇਟਰ ਦਿੱਤੇ ਹੋਏ ਨੇ ਤਾਂ ਅਸੀਂ ਉੱਪਰ ਨਿਊਮੀਨੇਟਰ 1 ਲੈ ਕੇ 1/7 ਬੀ ਦੇ ਵਿੱਚ 1/5 ਸੀ ਵਿੱਚ 1/8 ਡੀ ਵਿੱਚ 1/3 ਐਂਡ ਈ ਦੇ ਵਿੱਚ ਅਸੀਂ 1/15 ਬਣਾ ਕੇ ਇਹਨਾਂ ਨੂੰ ਯੂਨਿਟ ਫ੍ਰੈਕਸ਼ਨਸ ਬਣਾ ਲੈਣਾ ਵਾ ਠੀਕ ਹੈ ਜੀ ਇਸ ਤਰ੍ਹਾਂ 7 ਇਜ਼ ਇਕੁਅਲ ਟੂ ਯੂਨਿਟ ਫ੍ਰੈਕਸ਼ਨ ਇਜ਼ ਇਕੁਅਲ ਟੂ 1/7 ਫਿਰ 15 ਦੀ ਯੂਨਿਟ ਫ੍ਰੈਕਸ਼ਨ ਕੀ ਹੋਏਗੀ 1/15 ਕਲੀਅਰ